थोड़ा चुप कर जाए यार। ऐसा जी शेख से थले कर लो। सर ये जुनून है लाहौरियों का। पाकिस्तान पाकिस्तान की जमहूरियत दे विच जड़ा बदलाव आया ये लम्हे बहुत खास ने। सच पुछो ते करोड़ों की आस ते विश्वास ने ते मेरी मनो ते ज्यौंदा जागदा इतिहास ने ते इस इतिहास के पन्नियां का हिस्सा बनन का मौका दोस्त का सदा। आदमी रोटी खा के तृप्त नहीं हुंदा आदर मान और सम्मान दे नाल हुंदा। ते राती मेरे दिल का शायर कुछ कहना चाहुंदा सी ते लाइना लिखदा सी ते की आंदा सी हिंदुस्तान जीवे ते पाकिस्तान जीवे हिंदुस्तान जीवे ते पाकिस्तान जीवे हसदा वसदा ए सारा जहान जीवे। धरती पौन पानी बूटे जीव प्राणी सूरज चंद तारे ते सारा आसमान जीवे जीवे रहम जीवे रहम हर इंसान दे दिल दे अंदर जीवे रहम हर इंसान दे दिल दे अंदर ते आन बान शान दे नाल हर इंसान जीवे। प्यार अमन ते खुशहाली दा रूप बन के प्यार अमन ते खुशहाली दा रूप बन के ओ मेरा यार दिलदार इमरान खान जी। बंदूक चो निकली गोली ते मुखो निकलिया वाग दोबारा आउंदा किते पर फिर भी जे तुसी ए सारा सुनना चाहंदे हो दोबारा। अच्छा ठीक नहीं नहीं ओ दोबारा मैं मतलब पूरा एंड टका के कहूंगा। प्यार अमन ते खुशहाली दा प्यार अमन ते खुशहाली दा रूप बन के मेरा यार दिलदार इमरान खान जी। वेखो मैनू दुनिया में सबसे बड़ा रोग मेरे बारे में क्या कहेंगे लोग। मेरी जड़ी जिंदगी है 17 to 53 ये अपने आप ची प्रमाण है। मैनू किसी नू कोई प्रूफ देन दी जरूरत नहीं ते जे कोई निंदक भी है मैं उदी लम्मी उम्र दी दुआ करता क्योंकि प्रेम परिचय को पहचान बना देता है। फिर ना कहना उर्दू ते हिंदी नहीं बोली क्योंकि प्रेम परिचय को पहचान बना देता है वीराने को गुलिस्तान बना देता है। मैं आप बीती कहता हूं गैरों की नहीं प्रेम इंसान को भगवान बना देता है। ऐसा है जी के मैं कोई पॉलिटिकल बंदा बन के इत्थे नहीं आया मैं एक दोस्त दे नाते प्यार मोहब्बत अमन दा गुडविल मैसेंजर बन के इत्थे आया। मेरी ये आस है मैं खान साहब नू उन्हां दी पर्सनैलिटी नू खेडां दे दौर विच बहुत वेख्या और औखियां घड़ियां दे विच मैं वेख्या है कि ओ कमजोरी नू ताकत दे विच किस तरह तब्दील कर जांदे राह दियां जिहड़ियां चट्टानां ने सफलता दियां सीढ़ियां बना जांदे और यही अज पाकिस्तान नू जरूरत है। और मैं चाहना मेरी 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 एक मैं एक गल कहना के कोई भी स्पोर्ट्समैन कोई भी कलाकार है चाहे वो नुसरत फतेह अली खान साहब ने चाहे वो बड़े गुलाम अली खान साहब ने चाहे वो किशोर कुमार साहब ने वसीम अकरम है ये फासले मिटाउंदे है
ਪੁਲ ਬਣਾਉਂਦੇ ਹੈ, ਇਹ ਜੋੜਦੇ ਹੈ, ਇਹ ਤੋੜਦੇ ਨਹੀਂ। ਵੇਖੋ ਕੈਂਚੀ ਕੱਟਦੀ ਹੈ ਅਤੇ ਨਾ ਹੀ ਪੈਰਾਂ ਥੱਲੇ ਲਾ ਕੇ ਰੱਖਦਾ, ਅਤੇ ਸੂਈ ਜੋੜਦੀ ਹੈ ਅਤੇ ਸਾਫੇ ਦੇ ਵਿੱਚ ਸਜਾ ਕੇ ਰੱਖੀ ਜਾਂਦੀ, ਅਤੇ ਜੋੜਨ ਵਾਲੇ ਨੂੰ ਮਾਣ ਮਿਲਦਾ ਅਤੇ ਤੋੜਨ ਵਾਲੇ ਨੂੰ ਅਪਮਾਨ ਮਿਲਦਾ। ਇਸ ਕਰਕੇ ਜੋੜਨ ਵਾਲੇ ਸਪੋਰਟਸਮੈਨ, ਜੋੜਨ ਵਾਲੇ ਕਲਾਕਾਰ, ਇਹ ਤਾਂ ਪੁਲ ਬਣਾਉਂਦੇ ਹੈ, ਫਾਸਲੇ ਮਿਟਾਉਂਦੇ ਹੈ, ਅਮਨ ਅਮਾਨ ਦੇ ਪ੍ਰਤੀਕ ਨੇ। ਇਸ ਕਰਕੇ ਕ੍ਰਿਕਟ ਹੋਵੇ, ਅਸੀਂ 16 ਸਾਲ ਬਾਅਦ ਆਏ ਸੀ, ਮੈਂ 2004 'ਚ ਖਾਨ ਸਾਹਿਬ ਪਾਕਿਸਤਾਨ ਵੱਲੋਂ ਕਮੈਂਟਰੀਆਂ ਕਰਦੇ ਸੀ ਅਤੇ ਮੈਂ ਹਿੰਦੁਸਤਾਨ ਵੱਲੋਂ ਕਮੈਂਟਰੀ ਕਰਦਾ ਸੀ, ਅਤੇ ਇੱਥੋਂ ਹੀ ਤੁਰਿਆ ਜਾਂਦਾ, ਮੈਂ ਵਾਘੇ ਬਾਰਡਰ ਤੋਂ ਜਾ ਕੇ MP ਬਣ ਗਿਆ ਸਾਂ 2004 ਦੇ ਵਿੱਚ। ਸੋ ਇਹ ਸਪੋਰਟਸਮੈਨ ਜੋੜਨ ਵਾਲੇ ਜੀ ਨਹੀਂ, ਦੇਖੀਏ ਮੈਂ ਯਹਾਂ ਮੁਹੱਬਤ ਕਾ ਪੈਗਾਮ ਲੈ ਕੇ ਆਇਆ ਹੂੰ ਸਾਹਿਬ, ਉਨਕੇ ਬੁਲਾਵੇ ਪੇ ਆਇਆ ਹੂੰ। ਕੁਛ ਕਾਮ ਸਰਕਾਰੋਂ ਕੇ ਹੋਤੇ ਹੈ, ਜੋ ਪੋਲੀਟੀਕਲ ਹੋਤੇ ਹੈ, ਮੈਂ ਉਨਮੇ ਦਖਲ ਅੰਦਾਜ਼ੀ ਕਰਨੇ ਨਹੀਂ ਆਇਆ ਹੂੰ, ਮੈਂ ਉਨਕੀ ਖੁਸ਼ੀ ਮੇਂ ਸ਼ਰੀਕ ਹੋਨੇ ਆਇਆ ਹੂੰ। ਔਰ ਆਜ ਮੁਝੇ ਕੁਛ ਅਫਸੋਸ ਵੀ ਹੈ ਕਿ ਹਮਾਰੇ ਪੂਰਵ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪੇਈ ਸਾਹਿਬ, ਜਿਨ੍ਹੋਂਨੇ ਦੋਸਤੀ ਕੀ ਬੱਸ ਚਲਾਈ ਥੀ, ਆਜ ਉਨਕਾ ਦੇਹਾਂਤ ਹੋ ਗਿਆ ਹੈ, ਔਰ ਵੋ ਮੇਰੇ ਲਈ ਅਫਸੋਸ ਹੈ। ਉਹ ਵੀ ਇਹੀ ਹੋ ਕਹਿੰਦੇ ਸਨ ਕਿ ਇਹ ਜਿਹੜੀ ਮੈਂ ਬੱਸ ਚਲਾਈ ਹੈ ਦੋਸਤੀ ਦੀ, ਜੇ ਗੁਆਂਢੀ ਦੇ ਘਰ ਅੱਗ ਲੱਗੀ ਹੋਵੇ, ਸੁਣੋ ਯਾਰ, ਜੇ ਗੁਆਂਢੀ ਦੇ ਘਰ ਅੱਗ ਲੱਗੀ ਹੋਵੇ ਤਾਂ ਸੇਕ ਮੈਨੂੰ ਪਹੁੰਚਦਾ, ਅਤੇ ਜੇ ਉੱਧਰ ਠੰਡਕ ਹੋਵੇ ਤਾਂ ਉਹ ਠੰਡਕ ਵੀ ਮੈਨੂੰ ਪਹੁੰਚਦੀ। ਅਤੇ ਇਸ ਕਰਕੇ ਇਹੀ ਪੈਗਾਮ, ਇਹੀ ਇੱਛਾ, ਇਹੀ ਚਾਹਤ, ਮੈਂ ਆਸ ਕਰਦਾ। ਦੇਖੋ, ਆਸ ਦੁਨੀਆ ਦਾ ਸਭ ਤੋਂ ਵੱਡਾ ਲੰਗਰ ਹੈ, ਜਦ ਤੱਕ ਸਵਾਸ ਹੈ ਤਦ ਤੱਕ ਆਸ ਹੈ, ਜਿਹਦੇ ਕੋਲ ਕੁਛ ਨਹੀਂ ਹੁੰਦਾ ਉਹਦੇ ਕੋਲ ਆਸ ਹੁੰਦੀ ਹੈ, ਇਹ ਆਸ ਨਹੀਂ ਟੁੱਟਣੀ ਚਾਹੀਦੀ। ਔਰ ਵਿਸ਼ਵਾਸ ਮਿੱਟੀ ਦੇ ਭਾਂਡੇ ਵਾਂਗ ਹੁੰਦਾ, ਇੱਕ ਵਾਰ ਟੁੱਟ ਜੇ ਅਤੇ ਫਿਰ ਲੱਖ ਗੂੰਦ ਲਾਈ ਜਾਓ, ਜੋੜਾਂ ਦਿਖਦੇ ਰਹਿੰਦੇ। ਸਿੱਧੂ ਜੀ, ਇਹ ਆਸ ਔਰ ਵਿਸ਼ਵਾਸ, ਇਹ ਵਕਤ ਦੱਸੇਗਾ ਕਿ ਖਾਨ ਸਾਹਿਬ ਅਗਲੇ 6 ਮਹੀਨਿਆਂ ਦੇ ਵਿੱਚ ਜਿਹੜਾ ਲੋਕਾਂ ਦੀਆਂ ਉਮੀਦਾਂ ਉਹਦੇ ਉੱਤੇ ਕਿੰਨੇ ਖਰੇ ਉਤਰੇ। ਮੈਂ ਤਾਂ ਉਹਨਾਂ ਨੂੰ ਸੋਨਾ ਮੰਨਦਾ, ਇਹ ਅੱਗ 'ਚ ਵੀ ਪਾ ਦਿਓਗੇ ਤੇ ਆਪਣੀ ਮੈਲ ਖੋਏਗਾ, ਹੋਰ ਸੰਵਰੇਗਾ, ਹੋਰ ਨਿਖਰੇਗਾ। ਇਸ ਕਰਕੇ ਮੈਂ ਇਲੈਕਸ਼ਨ ਆ ਰਹੇ ਇੰਡੀਆ ਮੇਂ, ਯਹਾਂ ਪੇ ਇਲੈਕਸ਼ਨ ਹੋ ਯਾ ਵਹਾਂ ਪੇ ਵੀ ਐਂਟੀ ਜੋ ਪਾਕਿਸਤਾਨ ਇੰਡੀਆ ਜੋ ਐਲੀਮੈਂਟ ਹੈ ਵੋ ਸਿਆਸਤਦਾਨੋਂ ਮੇਂ ਬੜਾ ਮੈਟਰ ਕਰਤਾ ਹੈ। ਦੇਖਿਏ ਦੋਸਤੋ, ਪਹਿਲੂ ਆਪਕੇ ਲਈ, ਦੇਖਿਏ ਮੈਂ ਅੱਛਾ ਪਾਕਿਸਤਾਨ ਕੇ ਉਸਕੇ ਸਾਥ ਕੀ ਲੇਕੇ ਆਏ ਹੋ ਸਿਆਸਤਦਾਨ ਕਿਨਕੇ ਜੀ? ਮੈਂ ਇਮਰਾਨ ਖਾਨ ਕੇ ਲੇਕੇ ਆਇਆ, ਮੈਂ ਉਨਕੇ ਲਈ ਇੱਕ ਸ਼ਾਲ ਲੈ ਕੇ ਆਇਆ ਹੂੰ, ਕਸ਼ਮੀਰੀ ਬੁਨਕਰੋਂ ਕੀ, ਮੁਝੇ ਵੋ ਬਹੁਤ ਪਸੰਦ ਹੈ ਔਰ ਮੈਂ ਖੁਦ ਵੋ ਲੇਤਾ ਹੂੰ, ਇਸ ਲਈ ਮੈਂ ਬੜਾ ਢੂੰਡ ਕੇ ਵੋ ਸ਼ਾਲ ਖਾਨ ਸਾਹਿਬ ਕੇ ਲੀਏ, ਇੱਕ ਮੁਹੱਬਤ ਕਾ ਪ੍ਰਤੀਕ ਹੈ ਵੋ ਸ਼ਾਲ। ਜੇ ਤੁਸੀਂ ਕਹੋ ਤਾਂ ਮੈਂ ਉਹ ਮੁਹੱਬਤ ਦੀਆਂ ਲਾਈਨਾਂ ਵੀ ਲਿਖੀਆਂ ਸੁਣਾ ਦਿਆਂ, ਇਹਨੂੰ ਮਗਰ ਨੂੰ ਕਰਨਾ ਯਾਰ ਮਿੱਤਰਾ ਥੋੜ੍ਹਾ ਜਿਹਾ। ਲੈ ਕੇ ਆਇਆ ਪੈਗਾਮ ਮੁਹੱਬਤਾਂ ਦਾ, ਲਾਈ ਜਿੰਦ ਮੈਂ ਨਾਮ ਮੁਹੱਬਤਾਂ ਦੇ। ਹਾਂ, ਲੈ ਇਹੀ ਹੋਇਆ, ਲੈ ਕੇ ਆਇਆ ਪੈਗਾਮ ਮੁਹੱਬਤਾਂ ਦੇ, ਲੈ ਕੇ ਆਇਆ ਪੈਗਾਮ ਮੁਹੱਬਤਾਂ ਦੇ, ਲਾਈ ਜਿੰਦ ਮੈਂ ਨਾਮ ਮੁਹੱਬਤਾਂ ਦੇ, ਸਾਡੀ ਰੂਹ ਤੇ ਨਹੀਂ ਦਾਗ ਕੋਈ, ਬਸ ਕੁਛ ਇੱਕ ਇਲਜ਼ਾਮ ਮੁਹੱਬਤਾਂ ਦੇ। ਪਹਿਰੇਦਾਰ ਹਾਂ ਵਫਾ ਦੀਆਂ ਦੌਲਤਾਂ ਦਾ, ਪਹਿਰੇਦਾਰ ਹਾਂ ਵਫਾ ਦੀਆਂ ਦੌਲਤਾਂ ਦੇ, ਅਸੀਂ ਰਾਖੇ ਤਮਾਮ ਮੁਹੱਬਤਾਂ ਦੇ, ਅਸੀਂ ਰਾਖੇ ਤਮਾਮ ਮੁਹੱਬਤਾਂ ਦੇ। ਚੁੱਕੋ ਚੁੱਕੋ ਉਹ ਚੁੱਕੋ ਚੁੱਕੋ ਅੱਜ ਯਾਰੀ ਦੇ ਕਦਮ ਚੁੱਕੋ, ਚੁੱਕੋ ਚੁੱਕੋ ਅੱਜ ਯਾਰੀ ਦੇ ਕਦਮ ਚੁੱਕੋ, ਉਹ ਚੁੱਕੋ ਚੁੱਕੋ ਇਹ ਜਾਮ ਜਿਹੜਾ ਮਦਹੋਸ਼ ਕਰਦੇ, ਇਹ ਜਾਮ ਮੁਹੱਬਤਾਂ ਦੇ। ਸਿੱਧੂ ਜੀ ਹੈ ਕਿਉਂ ਕੱਢਦੇ ਆ ਨਾ ਵੱਟ, ਤੇ ਗੱਲ ਸਹੀ ਕਹਿੰਦਾ ਨਾ ਸਿੱਧੂ ਜੱਟ। ਸਿੱਧੂ ਸਾਹਿਬ ਆਖਰੀ ਗੱਲ ਦੱਸੋ, ਪ੍ਰਧਾਨ ਮੰਤਰੀ ਤੁਹਾਡੇ ਮੋਦੀ ਆਏ ਸਨ ਨਵਾਜ਼ ਸ਼ਰੀਫ ਦੀ ਨਵਾਸੀ ਦੀ ਸ਼ਾਦੀ ਤੇ, ਤੇ ਉਹਨਾਂ ਪਿੰਕ ਕਲਰ ਦੀ ਪਗੜੀ ਉਹਨਾਂ ਦੇ ਤੋਪੇ ਦਿੱਤੀ, ਤੁਸੀਂ ਵੀ ਅੱਜ ਪਿੰਕ ਕਲਰ ਦੀ ਪਗੜੀ ਪਾਈ ਹੈ ਤੇ ਕੀ ਕਹਿਣਾ ਚਾਹੋਗੇ? ਫਿਰ ਫਤਵੇ ਵੀ ਲੱਗ ਜਾਂਦੇ ਨੇ ਦੋਵਾਂ ਪਾਸੇ, ਭਾਜੀ ਫਿਰ ਫਤਵੇ ਵੀ ਲੱਗ ਜਾਂਦੇ ਨੇ ਦੋਵਾਂ ਪਾਸੇ। ਇਹ ਜਿਹੜਾ ਪਿੰਕ ਰੰਗ ਹੈ, ਠੀਕ ਹੈ, ਇਹ ਪਿੰਕ ਰੰਗ ਸ਼ਗਨਾਂ ਦਾ, ਪਿਆਰ ਦਾ ਹੈ, ਮੁਹੱਬਤ ਦਾ ਹੈ, ਤੇ ਵਿਆਹਾਂ ਦੇ ਉੱਤੇ ਵੀ ਇਹ ਇਸਤੇਮਾਲ ਹੁੰਦਾ ਹੈ। ਹਾਲਾਂਕਿ ਮੇਰੇ ਦਿਲ ਦੇ ਵਿੱਚ ਵਾਜਪੇਈ ਸਾਹਿਬ ਦੇ ਜਾਣ ਦਾ ਬੜਾ ਸ਼ੌਕ ਹੈ, ਲੇਕਿਨ ਫਿਰ ਵੀ
ਜ਼ਿੰਦਗੀ ਚਲਦੀ ਰਹਿੰਦੀ ਹੈ ਔਰ ਅਸੀਂ ਅਮਨ ਅਮਾਨ ਪਿਆਰ ਮੁਹੱਬਤ ਲੈ ਕੇ ਅੱਜ ਪਾਕਿਸਤਾਨ ਆਏ। ਸਰ ਆਖਰੀ ਸਵਾਲ, ਦੋਵੇਂ ਪੋਲੀਟੀਸ਼ੀਅਨ ਐਂਟੀ ਕੰਟਰੀ ਜਾਂ ਪਾਕਿਸਤਾਨ ਇੰਡੀਆ ਸਪੀਚਸ ਕਰਦੇ ਨੇ ਇਲੈਕਸ਼ਨ ਦੇ ਦੌਰਾਨ, ਕਿੰਨਾ ਸੋਚਣਾ ਪੈਂਦਾ? ਦੇਖੋ ਮੈਂ ਉਸ ਵਿਚਾਰਧਾਰਾ ਦਾ ਨਹੀਂ, ਹਰ ਬੰਦੇ ਨੂੰ ਅਖਤਿਆਰ ਹੈ ਜਮਹੂਰੀਅਤ ਦੇ ਵਿੱਚ ਕਿ ਉਹਦੀ ਕੋਈ ਵਿਚਾਰਧਾਰਾ ਹੋਵੇ। ਹੰਸ ਅਤੇ ਬਗਲਾ ਮਾਨ ਸਰੋਵਰ 'ਚ ਇਕੱਠੇ ਰਹਿੰਦੇ ਆ, ਹੰਸ ਮੋਤੀ ਲੱਭਦਾ ਅਤੇ ਬਗਲਾ ਮੱਛੀਆਂ, ਦੋਵਾਂ ਦੀ ਸੋਚ ਦਾ ਅੰਤਰ ਹੈ। ਸੋਚ ਉੱਚੀ ਤਾਂ ਬੰਦਾ ਸ਼ਹਿਨਸ਼ਾਹ, ਸੋਚ ਉੱਚੀ ਤਾਂ ਬੰਦਾ ਸ਼ਹਿਨਸ਼ਾਹ ਸ਼ਾਹਾਂ ਦਾ ਸ਼ਾਹ, ਅਤੇ ਸੋਚ ਨੀਵੀਂ ਅਤੇ ਬੰਦਾ ਭਖਾਰੀ, ਹੱਥ 'ਚ ਝੂਠਾ ਠਣ ਠਣ ਪਾਲ ਮਦਨ ਗੋਪਾਲ। ਕਿਉਂ ਠੀਕ ਆਖਿਆ ਹੈ? ਇਹ ਤਾਂ ਸੋਚ ਦਾ ਫਰਕ ਹੈ। ਦੁਆ ਹੈ ਆਪ ਕੀ? ਮੈਂ ਤਾਂ ਦੁਆਵਾਂ ਲੈ ਕੈਮਰੇ 'ਚ ਵੇਖੋ ਸਰ, ਮੈਂ ਤਾਂ ਦੁਆਵਾਂ, ਮੈਂ ਤਾਂ ਦੁਆਵਾਂ ਲੈ ਕੇ ਆਇਆ ਸਭ ਦੇ ਲਈ। ਜਦੋਂ ਤੁਸੀਂ ਇੱਕ ਮਿੰਟ ਛੋਟੇ ਵੀਰ, ਇੱਕ ਮਿੰਟ, ਤੁਸੀਂ ਪੰਜ ਵਕਤ ਦੀ ਨਮਾਜ਼ ਪੜ੍ਹਦੇ ਹੋ, ਤੁਸੀਂ ਪੰਜ ਵਕਤ ਦੀ ਨਮਾਜ਼ ਪੜ੍ਹਦੇ ਹੋ, ਨਮਾਜ਼ੀ ਹੋ, ਅਸੀਂ ਵੀ ਅਰਦਾਸ ਕਰਦੇ ਹਾਂ, ਅਸੀਂ ਵੀ ਅਰਦਾਸ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਅਸੀਂ ਸਭ ਦਾ ਭਲਾ ਮੰਗ, ਆਪਣਾ ਭਲਾ ਮੰਗਣ ਤੋਂ ਪਹਿਲਾਂ ਤੁਹਾਡਾ ਭਲਾ ਮੰਗਦੇ ਹਾਂ। ਇਸ ਕਰਕੇ ਤੁਸੀਂ ਹੁਣ ਕਹਿੰਦੇ ਹੋ ਕਿ ਪੈਗਾਮ ਦੁਆ ਹੈ ਆਪ ਕੀ ਹਸਤੀ ਕਾ, ਸ਼ਾਇਰ ਇੱਦਾਂ ਹੀ ਕਹਿੰਦਾ ਹੁੰਦਾ, ਦੁਆ ਹੈ ਆਪ ਕੀ ਹਸਤੀ ਕਾ ਕੁਛ ਐਸਾ ਨਜ਼ਾਰਾ ਹੋ ਜਾਏ, ਦੁਆ ਹੈ ਆਪ ਕੀ ਹਸਤੀ ਕਾ ਕੁਛ ਐਸਾ ਨਜ਼ਾਰਾ ਹੋ ਜਾਏ, ਅਰੇ ਕਸ਼ਤੀ ਵੀ ਉਤਾਰੇ ਮੌਜੋਂ ਪੇ ਔਰ ਤੂਫਾਂ ਹੀ ਕਿਨਾਰਾ।